ओम शांति। अज 20/10/2022 की बाणी है। बाबा आखदे ने मिठे बच्चे भारत जो साहूकार सी ओही हुण गरीब बनिया है। बाप ही इस गरीब भारत नू फिर तो साहूकार बनांदे है। अज बाबा ने अपने बच्चों नू प्रश्न पुछया, तुसी गोप गोपियां विच सब तो खुश नसीब कौन अते किवें? अज बाबा का उत्तर है, सब तो खुश नसीब वह है जो गॉडली ज्ञान का डांस करते हैं। उ ही फिर सतयुग विच जाके प्रिंस प्रिंसेस दे नाल डांस करनगे। अजिहे खुश नसीब बच्चे हुण बाप ते पूरा पूरा बली चढ़ते हैं। कहते हैं, बाबा मैं तेरा, मेरा कुछ भी नहीं है, तुसी सानू स्वर्ग का मालिक बनाते हैं तो मैं क्यों नहीं बलिहार जावां? ओम शांति। बाप बच्चों धीरज दे रहे हैं कि हे भारत वासी बच्चे, किड़े बच्चे जो देवता दे पुजारी है, वह मानते हैं साढ़े ईस्ट देव बड़े देवता है, क्रिश्चन क्राइस्ट की पूजा करे, बोधी बुद्ध की पूजा करे, जैन महावीर की पूजा करे, हर एक अपने अपने धर्म के बड़े की पूजा करे अते याद करे। देवी देवता दे मंदिर है, उना विच शिव दा मंदिर भी आ जाता है। वो है निराकार विष्णु ब्रह्मा शंकर अकारी है अते लक्ष्मी नारायण सीताराम जगत अंबा जगत पिता है साकार। इना गल्लां नू दुनिया वाले नहीं जानते हैं। तां जो देवता दे पुजारी है उना दे लई बाबा कहिंदे है कि धीरज रखो, हुण स्वर्ग दी स्थापना हो रही है। भारत स्वर्ग सी, लक्ष्मी नारायण दे राज नू स्वर्ग कहा जाता है। लक्ष्मी नारायण दे राज नू 5000 वरे हुए है। सीता राम दे लई कहांगे 3700 वरे हुए है। ये तुसी ब्रह्मा मुख वंशावली ब्राह्मण कुलभूषण ही जानते हैं। दुनिया विच सब हनेरे विच होण दे कारण बुद्धिहीन है। उन्हां नू समझाना है कि थोड़ा एक है लौकिक बाप, दूसरा है परलौकिक बाप, वो है नई दुनिया का रचयिता। बाप नवा घर बनाते हैं ना, बेहद का बाप नई सृष्टि बनाते हैं। हुण ओ भारतवासी धर्म भ्रष्ट बन गए है, देवता की महिमा गाते हैं, सर्व गुण संपन्न 16 कना संपूर्ण। ये महिमा होर किसी धर्म वाले की नहीं है। किसी भी धर्म वाले अपने ईष्ट देव की अजिही महिमा नहीं गाते हैं। उन्होंने देवता के भगत मिलणगे भी लक्ष्मी नारायण के मंदिर विच। श्री कृष्ण के भगत श्री कृष्ण के मंदिर विच मिलणगे। तुसी जानते हैं लक्ष्मी नारायण सतयुग विच भारत के मालिक है। गोया भारत वासी सतयुग के मालिक है। भारत बहुत साहूकार माला माल सी जदों आदि सनातन देवी देवता धर्म सी। ये है भारत का प्राचीन सहज राजयोग अते सहज ज्ञान। देवी देवता धर्म है पुराना, परंतु मनुख भुल गए है कि देवी देवता धर्म की स्थापना किसने की। बाबा ने समझाया है, तुसी हो संगम युगी ब्राह्मण। वो कलयुगी ब्राह्मण भी कहते हैं कि असी प्रजापिता ब्रह्मावंशी हाँ, पर वो ये नहीं जानते कि ब्रह्मा कदों आया है। तुसी हुण प्रैक्टिकल विच है, तुसी जानते हैं लक्ष्मी नारायण इस भारत विच ही राज करके गए है। उन्हां तो ऊंच मनुख कोई है नहीं। मनुखां नूं पता ही नहीं कि सतयुग नूं किन्ना वरे होए। वो तो सतयुग की उम्र किन्ने अरब कह देंदे है। शास्त्र बनाण वालियां ने अपनी मत पा दित्ती है। हुण बाप तुसी बच्चियां नूं समझांदे है कि जो भारत दे असल देवी देवता वाले है उन्हां नूं बहुत जन्म दे अंत दे जन्म विच इत्थे आउणा जरूर है। ये वर्ण है ही भारतवासी देवी देवता धर्म वालियां दे, पछाड़ी वाले होर धर्मां दे नहीं है। तुसी हुण ब्रह्मा वंशी ब्राह्मण बने हैं। तुसी पुजारी तो पूज्या बन रहे हो। तुसी मातावां नूं भारत माता शक्ति अवतार कहा जाता है। जगत अंबा दा भी रिकोरेशन कहांगे। शिव बाबा ने इस संगम युग ते अवतार लिया है, थानू अपना बच्चा बनाया है। तुसी बच्चे जानते हैं परम पिता परमात्मा जो सब आत्मा दा बाप है, वो है ब्रह्मांड दा मालिक। उन्हां नूं सृष्टि दा मालिक नहीं कह सकते। भावें पिता है पर मालिक नहीं बनता है। ये है गुप्त गल्लां।
ਉਹ ਕ੍ਰੀਏਟਰ ਹੈ ਤਾਂ ਕ੍ਰੀਏਸ਼ਨ ਦਾ ਮਾਲਿਕ ਹੋਣਾ ਚਾਹੀਦਾ ਹੈ। ਪਰੰਤੂ ਬਾਬਾ ਕਹਿੰਦੇ ਹੈ, ਮੈਂ ਜੋ ਸਵਰਗ ਸਥਾਪਨ ਕਰਦਾ ਹਾਂ ਉਸਦਾ ਮਾਲਿਕ ਨਹੀਂ ਬਣਦਾ ਹਾਂ, ਮਾਲਿਕ ਤੁਹਾਨੂੰ ਬੱਚਿਆਂ ਨੂੰ ਬਣਾਉਂਦਾ ਹਾਂ। ਦੁਨੀਆਂ ਵਿੱਚ ਸਭ ਕਹਿਣਗੇ ਕਿ ਭਗਵਾਨ ਸ੍ਰਿਸ਼ਟੀ ਦਾ ਮਾਲਿਕ ਹੈ, ਪਰੰਤੂ ਉਹ ਮਾਲਿਕ ਹੈ ਰਚਨ ਦੇ ਲਈ, ਬਾਕੀ ਸਵਰਗ ਦਾ ਮਾਲਿਕ ਤਾਂ ਤੁਹਾਨੂੰ ਹੀ ਬਣਾਉਂਦੇ ਹੈ। ਬਾਪ ਦਾ ਕੰਮ ਹੈ ਬੱਚਿਆਂ ਨੂੰ ਸਿਰ 'ਤੇ ਚੜ੍ਹਾਉਣਾ, ਬਾਪ ਸੇਵਾਧਾਰੀ ਹੈ ਨਾ, ਬੱਚਿਆਂ ਨੂੰ ਸਭ ਕੁਛ ਦੇ ਕੇ ਚਲਾ ਜਾਂਦਾ ਹਾਂ। ਬਾਪ ਹੀ ਕਹਿੰਦੇ ਹੈ ਤੁਹਾਨੂੰ ਲਾਇਕ ਬਣਾ ਕੇ, ਨਈ ਸ੍ਰਿਸ਼ਟੀ ਰਚਵਾ ਕੇ ਉਸਦਾ ਮਾਲਿਕ ਬਣਾਏ, ਮੈਂ ਰਿਟਾਇਰ ਹੋ ਜਾਂਦਾ ਹਾਂ। ਤੁਸੀਂ ਬ੍ਰਹਿਮੰਡ ਦੇ ਵੀ ਮਾਲਿਕ ਕਹੋਗੇ, ਕਿਉਂਕਿ ਤੁਸੀਂ ਬ੍ਰਹਿਮੰਡ ਦੇ ਮਾਲਿਕ ਦੇ ਬੱਚੇ ਹੈ। ਤੁਸੀਂ ਵੀ ਬ੍ਰਹਮ ਮਹਾਤੱਤਵ ਵਿੱਚ ਜਾਓਗੇ ਤਾਂ ਬ੍ਰਹਿਮੰਡ ਦੇ ਮਾਲਿਕ ਕਹਾਓਗੇ। ਉੱਥੇ ਭਾਵੇਂ ਤੁਸੀਂ ਆਤਮਾ ਵਾਂ, ਚੈਤਨਿਆ ਹੈ, ਪਰੰਤੂ ਔਰਗਨਸ ਨਹੀਂ ਹੈ। ਜਦੋਂ ਜਦੋਂ ਪਰਮ ਧਾਮ ਵਿੱਚ ਹੈ ਤਾਂ ਬ੍ਰਹਿਮੰਡ ਦੇ ਮਾਲਿਕ ਹੈ, ਫਿਰ ਤੁਸੀਂ ਸ੍ਰਿਸ਼ਟੀ ਦੇ ਮਾਲਿਕ ਬਣੋਗੇ, ਫਿਰ ਤੁਹਾਨੂੰ ਰਾਜ ਭਾਗ ਗਵਾਉਣਾ ਪਵੇਗਾ। ਇਹ ਗਿਆਨ ਤਾਂ ਦੇਵਤਾ ਨੂੰ ਨਾ ਸ਼ੁਦਰਾਂ ਨੂੰ ਹੋ ਸਕਦਾ ਹੈ, ਇਹ ਗਿਆਨ ਸਿਰਫ ਤੁਸੀਂ ਬ੍ਰਾਹਮਣਾਂ ਨੂੰ ਹੈ। ਬਾਬਾ ਕਿੰਨੀਆਂ ਗੁਪਤ ਗੱਲਾਂ ਸਮਝਾਉਂਦੇ ਹੈ। ਕਹਿੰਦੇ ਹੈ ਤੁਹਾਡਾ ਹੀ ਹੀਰੋ ਪਾਠ ਹੈ। ਸ੍ਰਿਸ਼ਟੀ ਦਾ ਰਾਜ ਲੈਣਾ ਅਤੇ ਗਾਉਣਾ ਇਹ ਭਾਰਤ ਵਾਸੀਆਂ ਦਾ ਖੇਲ ਹੈ। ਭਾਰਤ ਵਾਸੀ ਹੀ ਸ੍ਰਿਸ਼ਟੀ ਦੇ ਮਾਲਿਕ ਹੈ। ਅੱਜ ਕੰਗਾਲ ਬਣੇ ਹੈ, ਅਪਵਿੱਤਰ ਰਾਜਿਆਂ ਦਾ ਵੀ ਰਾਜ ਨਹੀਂ ਹੈ, ਪੰਚਾਇਤੀ ਰਾਜ ਹੈ। ਕਿਹਾ ਜਾਂਦਾ ਹੈ ਰਿਲੀਜਨ ਇਜ਼ ਮਾਈ ਡੇਟ, ਸਰਵ ਸ਼ਕਤੀਵਾਨ ਬਾਪ ਬੈਠ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰ ਰਹੇ ਹੈ। ਕਿੰਨੀ ਮਾਈਟ ਦਿੰਦੇ ਹੈ ਜੋ ਅਸੀਂ ਸ੍ਰਿਸ਼ਟੀ ਦੇ ਮਾਲਿਕ ਬਣ ਜਾਂਦੇ ਹਾਂ। ਭਾਰਤ ਵਿੱਚ ਤਾਂ ਅਨੇਕ ਧਰਮ ਹੈ। ਗੁਜਰਾਤ ਵਿੱਚ ਰਹਿਣ ਵਾਲੇ ਕਹਿੰਦੇ ਹੈ ਅਸੀਂ ਗੁਜਰਾਤੀ ਹਾਂ, ਸਤਯੁਗ ਵਿੱਚ ਇੱਕ ਹੀ ਧਰਮ ਸੀ। ਬਾਪ ਕਹਿੰਦੇ ਹੈ ਤੁਹਾਨੂੰ ਫਿਰ ਤੋਂ ਗੀਤਾ ਦਾ ਗਿਆਨ ਸੁਣਾਉਂਦਾ ਹਾਂ, ਜਦੋਂ ਤੱਕ ਜਿਉਂਗੇ ਉਦੋਂ ਤੱਕ ਗਿਆਨ ਅੰਮ੍ਰਿਤ ਪੀਓਗੇ। ਅਨੇਕ ਜਨਮਾਂ ਦਾ ਬੋਝਾ ਹੈ, ਉਹ ਉਤਰਨ ਵਾਲਾ ਹੈ। ਉਹਨਾਂ ਨੇ ਤਾਂ ਯੁੱਧ ਦੇ ਮੈਦਾਨ ਵਿੱਚ ਵਿਖਾਏ ਕ੍ਰਿਸ਼ਨ ਦਾ ਨਾਂ ਪਾ ਦਿੱਤਾ ਹੈ। ਬਾਪ ਕਹਿੰਦੇ ਹੈ ਤੁਹਾਡਾ ਰੱਥ ਵਿੱਚ ਪ੍ਰਵੇਸ਼ ਕਰ ਮਾਇਆ 'ਤੇ ਜਿੱਤ ਪਾਉਣ ਦੇ ਲਈ ਯੁੱਧ ਦੇ ਮੈਦਾਨ ਵਿੱਚ ਖੜ੍ਹਾ ਕਰਦਾ ਹਾਂ, ਨਾਲ ਨਾਲ ਬੱਚਿਆਂ ਨੂੰ ਵੀ ਖੜ੍ਹਾ ਕਰਦਾ ਹਾਂ। ਤੁਸੀਂ ਜਾਣਦੇ ਹੈ ਮਾਇਆ ਜਿੱਤ ਬਣ ਸਵਰਗ ਦੇ ਮਾਲਿਕ ਬਣੋਗੇ। ਉਹ ਲੋਕ ਫਿਰ ਸਿਪਾਹੀਆਂ ਨੂੰ ਕਹਿੰਦੇ ਹੈ ਕਿੰਨਾ ਰਾਤ ਦਿਨ ਦਾ ਫਰਕ ਹੈ, ਤੁਹਾਨੂੰ ਮੰਦਰਾਂ ਵਿੱਚ ਜਾ ਕੇ ਸਰਵਿਸ ਕਰਨੀ ਚਾਹੀਦੀ ਹੈ। ਉਹਨਾਂ ਨੂੰ ਦੱਸੋ ਇਹ ਲਕਸ਼ਮੀ ਨਾਰਾਇਣ ਹੀ ਭਾਰਤ ਦੇ ਮਾਲਿਕ ਹੈ। ਫਿਰ ਅਜਿਹੇ ਸਲੋਗਨ ਬਣਾਓ ਕਿ ਭਾਰਤ ਵਾਸੀ ਸਵਰਗ ਦੇ ਮਾਲਿਕ ਹੈ, ਹੁਣ ਮਲਕੀਅਤ ਗਵਾ ਦਿੱਤੀ ਹੈ। ਸ਼ਾਸਤਰਾਂ ਵਿੱਚ ਕ੍ਰਿਸ਼ਨ ਅਤੇ ਮਹਾਂਭਾਰਤ ਦੀ ਲੜਾਈ ਵਿਖਾ ਦਿੱਤੀ ਹੈ। ਭਗਤੀ ਵਿੱਚ ਭਗਵਾਨ ਨੂੰ ਮਿਲਣ ਦੇ ਕਈ ਸਾਧਨ ਕਰਦੇ ਹੈ, ਪੁਕਾਰਦੇ ਹੈ ਕਿ ਆ ਕੇ ਮਾਇਆ ਰਾਵਣ ਤੋਂ ਲਿਬਰੇਟ ਕਰੋ। ਕਿੰਨਾ ਹਾਹਾਕਾਰ ਮਚਾਇਆ ਹੋਇਆ ਹੈ, ਲੜਾਈ ਲੱਗੇਗੀ ਤਾਂ ਅੰਨ ਕੱਪੜਾ ਕੁਛ ਵੀ ਨਹੀਂ ਮਿਲੇਗਾ। ਬੰਬੇ ਨੂੰ ਕਵੀਨ ਆਫ ਇੰਡੀਆ ਕਹਿੰਦੇ ਹੈ, ਕਿਉਂਕਿ ਉਹਨਾਂ ਨੂੰ ਸਵਰਗ ਦੇ ਸੁੱਖਾਂ ਦਾ ਪਤਾ ਨਹੀਂ ਹੈ। ਸਾਨੂੰ ਪਤਾ ਹੈ ਤਾਂ ਅਸੀਂ ਅੰਦਰ ਡਾਂਸ ਕਰਦੇ ਰਹਿੰਦੇ ਹਾਂ। ਗਿਆਨ ਨੂੰ ਸਦਗਤੀ ਕਿਹਾ ਜਾਂਦਾ ਹੈ। ਗਿਆਨ ਕਿਹੜਾ? ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦਾ। ਤੁਸੀਂ ਹੁਣ ਬੁੱਧੀ ਤੋਂ ਕੰਮ ਲਵੋ ਕਿ ਅਸੀਂ ਕਿਵੇਂ ਸਭ ਨੂੰ ਸਮਝਾਈਏ। ਦੇਵਤਾ ਜੋ ਪਾਵਨ ਹੈ ਉਹੀ ਹੁਣ ਪਾਤਿਤ ਬਣ ਗਏ ਹੈ, ਉਹਨਾਂ ਨੂੰ ਲੱਭਣਾ ਪਏ। ਉਹ ਮੰਦਿਰਾਂ ਵਿੱਚ ਜਲਦੀ ਮਿਲਣਗੇ ਅਤੇ ਉਹ ਵੀ ਖੁਸ਼ ਹੋਣਗੇ। ਜਗਤ ਅੰਬਾ ਦਾ ਮੰਦਿਰ ਹੇਠਾਂ ਹੈ। ਅਸਲ ਵਿੱਚ ਦੋਵਾਂ ਤਾਂ ਦਾ ਇਕੱਠਾ ਹੋਣਾ ਚਾਹੀਦਾ ਹੈ। ਤੁਸੀਂ ਜਾਣਦੇ ਹੈ ਬ੍ਰਹਮਾ ਦੀ ਬੇਟੀ ਨੰਬਰ 1 ਪ੍ਰਿੰਸੈਸ ਬਣੇਗੀ। ਤੁਸੀਂ ਜਗਤ ਅੰਬਾ ਦੇ 84 ਜਨਮਾਂ ਦੀ ਬਾਇਓਗ੍ਰਾਫੀ ਦੱਸ ਸਕਦੇ ਹੈ। ਤੁਸੀਂ ਸ਼ਿਵ ਬਾਬਾ ਦੀ ਬਾਇਓਗ੍ਰਾਫੀ ਨੂੰ ਜਾਣਦੇ ਹੈ। ਇਵੇਂ ਨਹੀਂ, ਉਹ ਪੱਥਰ ਭਿੱਤਰ ਵਿੱਚ ਹੈ। ਪਹਿਲੇ ਅਸੀਂ ਵੀ ਇਵੇਂ ਸਮਝਦੇ ਸੀ, ਇਹ ਵੀ ਹੁਣ ਕਹਿੰਦੇ ਹੈ। ਪਹਿਲਾਂ ਤਾਂ ਆਪਣੇ ਨੂੰ ਬਹੁਤ ਉੱਚਾ ਸਮਝਦੇ ਹੈ। ਸਭ ਤੋਂ ਉੱਚਾ ਜਵਾਹਰਾਤ ਦਾ ਧੰਦਾ ਹੈ, ਉਸ ਤੋਂ ਉੱਚਾ ਇਹ ਅਵਿਨਾਸ਼ੀ ਗਿਆਨ ਰਤਨਾਂ ਦਾ ਧੰਦਾ ਹੈ। ਤੁਸੀਂ 9 ਰਤਨਾਂ ਦੀ ਅੰਗੂਠੀ ਵੀ ਪਹਿਨਦੇ ਹੈ, ਇਹ ਵੀ ਇਸ ਨਾਲ ਭੇਟ ਹੈ। ਪਹਿਲੇ ਤਾਂ ਕੁਛ ਵੀ ਪਤਾ ਨਹੀਂ ਸੀ। ਅੱਜ ਮੁੱਖ ਗੱਲ ਸਮਝਾਈ ਕਿ ਬ੍ਰਹਿਮੰਡ ਦਾ ਮਾਲਿਕ, ਸ੍ਰਿਸ਼ਟੀ ਦਾ ਰਚਤਾ ਪਰਮਾਤਮਾ ਹੈ। ਉਹ ਰਾਜ ਨਹੀਂ ਕਰਦੇ, ਰਾਜ ਸਾਨੂੰ ਬੱਚਿਆਂ ਨੂੰ ਦਿੰਦੇ ਹੈ। ਸਾਨੂੰ ਹੀ ਰਾਜ ਲੈਣਾ ਅਤੇ ਗਾਉਣਾ ਹੈ, ਇਹ ਵੀ ਤਾਂ ਪਤਾ ਹੋਣਾ ਚਾਹੀਦਾ ਹੈ ਨਾ। ਗਵਾਏ ਹੋਏ ਰਾਜ ਵਿੱਚ ਕਿੰਨੇ ਜਨਮ ਲੈਂਦੇ ਹਾਂ, ਫਿਰ ਗਵਾਏ ਹੋਏ ਰਾਜ ਵਿੱਚ ਕਿੰਨੇ ਜਨਮ ਲੈਂਦੇ ਹਾਂ, ਹੋਰ ਬਾਕੀ ਕੀ ਚਾਹੀਦਾ ਹੈ। ਮਨੁੱਖਾਂ
ਦਾ ਦੇ ਅਭਿਮਾਨੀ ਹੋਣ ਦੇ ਕਾਰਨ ਉਲਟੇ ਲਟਕੇ ਹੋਏ ਹੈ। ਤੁਸੀਂ ਹੁਣ ਸੁਲਟੇ ਹੋਏ ਹੈ। ਮਨੁੱਖ ਜਦੋਂ ਮਰਦੇ ਹੈ ਤਾਂ ਫਿਰ ਉਹਨਾਂ ਦਾ ਮੂੰਹ ਫੇਰ ਦਿੰਦੇ ਹੈ। ਹੁਣ ਸਾਡਾ ਮੂੰਹ ਹੈ ਪਰਮਧਾਮ ਵੱਲ। ਅਸੀਂ ਇਹ ਸਰੀਰ ਛੱਡ ਸਿੱਧੇ ਚਲੇ ਜਾਵਾਂਗੇ। ਅੱਛਾ, ਬਾਪ ਕਹਿੰਦੇ ਹੈ, ਬੱਚੇ ਮਨ ਮਨਾ ਭਵ, ਮੈਨੂੰ ਯਾਦ ਕਰਨ ਨਾਲ ਤੁਸੀਂ ਮੇਰੇ ਕੋਲ ਆ ਜਾਵੋਗੇ। ਇੱਥੇ ਬੇਹੱਦ ਦਾ ਕਲਾਸ ਚੰਗਾ ਹੈ। ਅੰਦਰ ਕਮਰੇ ਵਿੱਚ ਬਾਬਾ ਨੂੰ ਜਿਵੇਂ ਗਰਭ ਜੇਲ ਵੱਸਦਾ ਸੀ, ਬੇਹੱਦ ਦੇ ਬਾਪ ਨੂੰ ਬੇਹੱਦ ਚਾਹੀਦਾ। ਇੰਨਾ ਵੱਡਾ ਬੇਹੱਦ ਦਾ ਮਾਲਿਕ ਇਸ ਹੱਦ ਸਰੀਰ ਵਿੱਚ ਆ ਕੇ ਬੈਠਦਾ ਹੈ ਤੁਹਾਡੀ ਸਰਵਿਸ ਕਰਨ। ਇਹਨਾਂ ਨੂੰ ਆਉਣਾ ਹੀ ਹੈ ਪਾਤਿਤ ਸਰੀਰ ਪਾਤਿਤ ਦੁਨੀਆ ਵਿੱਚ। ਕਹਿੰਦੇ ਹੈ ਤੁਹਾਨੂੰ ਬੱਚਿਆਂ ਨੂੰ ਪਾਤਿਤ ਤੋਂ ਪਾਵਨ ਬਣਾ ਕੇ ਸਵਰਗ ਦਾ ਮਾਲਕ ਬਣਾਏ, ਫਿਰ ਮੈਂ ਚਲਾ ਜਾਂਦਾ ਹਾਂ। ਹੁਣ ਉਥਲ ਫੁਥਲ ਹੋਵੇਗੀ ਤਾਂ ਕਈ ਜੋ ਕੱਚੇ ਹੈ ਉਹਨਾਂ ਦੇ ਤਾਂ ਵੇਖੇ ਹੀ ਪ੍ਰਾਣ ਨਿਕਲ ਜਾਣਗੇ। ਕਿਸੇ ਨੂੰ ਮਰਦਾ ਹੋਇਆ ਵੇਖ ਕੇ ਵੀ ਕਈਆਂ ਨੂੰ ਬੜਾ ਸ਼ੌਕ ਆ ਜਾਂਦਾ ਹੈ ਅਤੇ ਮਰ ਜਾਂਦੇ ਹੈ। ਤੁਹਾਨੂੰ ਤਾਂ ਬਹੁਤ ਮਜ਼ਬੂਤ ਹੋਣਾ ਚਾਹੀਦਾ ਹੈ। ਗਾਇਆ ਵੀ ਜਾਂਦਾ ਹੈ ਕਿ ਮਿਰੂਆ ਮੌਤ ਮਲੁਕਾ ਸ਼ਿਕਾਰ, ਸਵਰਗ ਦੇ ਲਾਇਕ ਤਾਂ ਹੁਣ ਅਸੀਂ ਬਣ ਰਹੇ ਹਾਂ। ਬਾਪ ਕਹਿੰਦੇ ਹੈ ਇਸ ਲੜਾਈ ਦੁਆਰਾ ਹੀ ਸਵਰਗ ਦੇ ਗੇਟ ਖੁੱਲ੍ਹਦੇ ਹੈ। ਹੁਣ ਚਲੋ ਵਾਪਿਸ, ਖੇਲ ਪੂਰਾ ਹੋਇਆ। ਬਾਬਾ ਹੈ ਰੂਹਾਨੀ ਗਾਈਡ, ਰੂਹਾਨੀ ਧਾਮ ਵਿੱਚ ਲੈ ਜਾਂਦਾ ਹੈ। ਇਸ ਲਈ ਹੁਣ ਬਾਪ ਨੂੰ ਯਾਦ ਕਰੋ ਤਾਂ ਅੰਤ ਮਤੀ ਸੁਗਤੀ ਹੋ ਜਾਏਗੀ। ਕਿਸੇ ਕਿਸੇ ਦਾ ਤਾਂ ਇੱਥੇ ਬਹੁਤ ਛੋਟਾ ਜਨਮ ਹੁੰਦਾ ਹੈ, ਗਰਭ ਵਿੱਚ ਬਹੁਤ ਸਜਾਵਾਂ ਖਾਂਦੇ ਹੈ, ਬਾਹਰ ਆਏ ਅਤੇ ਬੱਚਾ ਮਰ ਗਿਆ, ਫਿਰ ਦੂਸਰਾ ਹਿਸਾਬ ਕਿਤਾਬ ਭੋਗਣਾ ਜਾਂਦਾ ਹੈ। ਬਾਪ ਕਹਿੰਦੇ ਹੈ ਮਿੱਠੇ ਮਿੱਠੇ ਬੱਚੇ, ਇਹਨਾਂ ਗਿਆਨ ਰਤਨਾਂ ਨੂੰ ਬੁੱਧੀ ਵਿੱਚ ਧਾਰਨ ਕਰੋ, ਮੰਦਿਰਾਂ ਵਿੱਚ ਜਾ ਕੇ ਸਰਵਿਸ ਕਰੋ। ਇਸ ਨੂੰ ਹੀ ਮਿਹਨਤ ਕਿਹਾ ਜਾਂਦਾ ਹੈ। ਡਰੋ ਨਹੀਂ, ਜੋ ਆਪਣੇ ਧਰਮ ਦੇ ਹੋਣਗੇ ਉਹਨਾਂ ਨੂੰ ਤੀਰ ਲੱਗੇਗਾ। ਸੰਨਿਆਸੀਆਂ ਦੇ ਕੋਲ ਜਾ ਕੇ ਵੇਖਣਾ ਚਾਹੀਦਾ ਹੈ ਬਿੱਛੂ ਦੇ ਡੰਗ ਦਾ ਮਿਸਾਲ। ਦੇਖੋ ਪੱਥਰ ਹੈ ਤਾਂ ਡੰਗ ਨਹੀਂ ਲੱਗੇਗਾ। ਟਰਾਈ ਕਰਨੀ ਚਾਹੀਦੀ ਹੈ, ਕੋਸ਼ਿਸ਼ ਕਰਦੇ ਕਰਦੇ ਸਫਲ ਹੋ ਹੀ ਜਾਓਗੇ। ਹਲੇ ਅਜੂਨ ਉਹ ਗਿਆਨ ਅਤੇ ਯੋਗ ਦੀ ਤਾਕਤ ਆਈ ਨਹੀਂ, ਇਸ ਲਈ ਹਲੇ ਸੰਨਿਆਸੀਆਂ ਰਾਜਿਆਂ ਆਦਿਆਂ ਨੂੰ ਕਿੱਥੇ ਸਮਝਾਇਆ ਹੈ। ਜਨਕ ਪਰਿਸ਼ਦ ਸੰਨਿਆਸੀ ਆਦਿ ਸਭ ਪਛਾੜੀ ਵਿੱਚ ਹੀ ਆਉਂਦੇ ਹੈ। ਉਹਨਾਂ ਨੂੰ ਗਿਆਨ ਦੋਗੇ ਤਾਂ ਫਿਰ ਪ੍ਰਭਾਵ ਨਿਕਲ ਜਾਵੇਗਾ। ਫਿਰ ਉਸ ਵੇਲੇ ਤੁਸੀਂ ਕਹੋਗੇ ਟੂ ਲੇਟ, ਬਾਬਾ ਆਇਆ ਸੀ ਝੋਲੀ ਭਰਨ, ਪਰੰਤੂ ਤੁਸੀਂ ਆਏ ਹੀ ਨਹੀਂ। ਸਦਾ ਵਿਚਾਰ ਕਰੋ ਕਿ ਕਿਵੇਂ ਸਰਵਿਸ ਕਰਨੀ ਚਾਹੀਦੀ ਹੈ। ਨਿਰੰਤਰ ਛਪਾਓ, ਆਡੀਅੰਸ ਨਿਕਾਲੋ। ਸਰਵਿਸ ਵੀ ਡਰਾਮੇ ਅਨੁਸਾਰ ਹੀ ਹੁੰਦੀ ਹੈ। ਅਸੀਂ ਸਾਕਸ਼ੀ ਹੋ ਕੇ ਵੇਖਦੇ ਹਾਂ। ਭਗਵਾਨ ਨੂੰ ਬਾਅਦ ਬੱਚਿਆਂ ਪ੍ਰਤੀ, ਗੋਪ ਗੋਪੀਆਂ ਪ੍ਰਤੀ, ਗੋਪੀ ਵੱਲਭ ਭਗਵਾਨ ਹੈ, ਉਹ ਹੈ ਬਾਪ। ਗੋਪ ਗੋਪੀਆਂ ਸਭ ਦਾ ਇੱਥੇ ਹੀ ਹੈ, ਸਤਯੁਗ ਵਿੱਚ ਥੋੜ੍ਹੀ ਨਾ ਹੋਣਗੇ। ਇਹ ਹੈ ਗਾਡਲੀ ਗਿਆਨ ਦਾ ਡਾਂਸ। ਫਿਰ ਉੱਥੇ ਜਾ ਕੇ ਪ੍ਰਿੰਸ ਪ੍ਰਿੰਸਿਸ ਦੇ ਨਾਲ ਡਾਂਸ ਕਰੋਗੇ। ਤੁਸੀਂ ਬੱਚੇ ਬੜੇ ਹੀ ਖੁਸ਼ ਨਸੀਬ ਹੈ, ਸਿਰਫ ਬਲੀ ਚੜ੍ਹ ਜਾਓ। ਬਾਬਾ ਮੈਂ ਤੇਰੀ ਹਾਂ, ਕਿਉਂ ਨਹੀਂ ਬਲੀ ਹਾਰ ਜਾਵਾਂਗੀ। ਤੁਸੀਂ ਸਾਨੂੰ ਸਵਰਗ ਦਾ ਮਾਲਕ ਬਣਾਉਂਦੇ ਹੈ, ਬੜੀ ਜ਼ਬਰਦਸਤ ਕਮਾਈ ਹੈ। ਬਾਕੀ ਸਭ ਤਾਂ ਕਬਰ ਦਾਖਲ ਹੋਣੇ ਹੈ, ਕਬਰਿਸਥਾਨ ਫਿਰ ਪਰਿਸਥਾਨ ਹੋਵੋਗੇ। ਦਿੱਲੀ ਪਰਿਸਥਾਨ ਸੀ, ਪਰੀਆਂ ਦਾ ਸਥਾਨ ਸੀ, ਦੇਵੀ ਦੇਵਤਾ ਨੂੰ ਪਰਿਸਥਾਨ ਦੀਆਂ ਪਰੀਆਂ ਕਿਹਾ ਜਾਂਦਾ ਹੈ, ਹੁਣ ਹੈ ਕਬਰਿਸਥਾਨ। ਅੱਛਾ, ਧਾਰਨਾ ਲਈ ਮੁੱਖ ਸਾਰ। ਮਿੱਠੇ ਮਿੱਠੇ ਸਿੱਗੀ ਲਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਅਤੇ ਗੁੱਡ ਮੋਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਜੀ ਨੂੰ ਯਾਦ ਪਿਆਰ, ਗੁੱਡ ਮੋਰਨਿੰਗ ਅਤੇ ਨਮਸਤੇ ਜੀ। ਸਾਰ ਹੈ ਨੰਬਰ ਇੱਕ ਪਰ, ਸਦਾ ਉਹ ਨਸ਼ੇ ਵਿੱਚ ਰਹਿਣਾ ਹੈ ਕਿ ਅਸੀਂ ਪ੍ਰਮੰਡ ਅਤੇ ਵਿਸ਼ਵ ਦੇ ਮਾਲਕ ਬਣ ਰਹੇ ਹਾਂ। ਅਸੀਂ ਬ੍ਰਾਹਮਣ ਹੀ ਫਿਰ ਦੇਵਤਾ ਬਣਨਗੇ। ਨੰਬਰ ਦੂਜਾ, ਆਪਣੀ ਅਵਸਥਾ ਮਜ਼ਬੂਤ ਬਣਾਉਣੀ ਹੈ, ਮੌਤ ਤੋਂ ਵੀ ਡਰਨਾ ਨਹੀਂ ਹੈ, ਬਾਪ ਦੀ ਯਾਦ ਵਿੱਚ ਰਹਿਣਾ ਹੈ, ਧਾਰਨਾ ਕਰ ਹੋਰਨਾਂ ਦੀ ਸਰਵਿਸ ਕਰਨੀ ਹੈ। ਵਰਦਾਨ ਹੈ ਅੱਜ ਦਾ, ਬਹਾਨੇਬਾਜ਼ੀ ਦੇ ਖੇਲ ਨੂੰ ਸਮਾਪਤ ਕਰਨ ਵਾਲੇ ਮਾਸਟਰ ਦਾਤਾਪਨ ਦੇ ਸੌਮਾਨਧਾਰੀ ਭਵ। ਬਹਾਨੇਬਾਜ਼ੀ ਦੇ ਖੇਲ ਨੂੰ ਸਮਾਪਤ ਕਰਨ ਵਾਲੇ ਮਾਸਟਰ ਦਾਤਾਪਨ ਦੇ ਸੌਮਾਨਧਾਰੀ ਭਵ।
अज बाबा आखदे ने जिन्हां बच्चियां नूं बहानेबाजी दा खेल आउंदा है ओह कहणगे इवें नहीं हुंदा तां इवें हुंदा, इसने इवें कीता, सरकमस्टांसिस जां गल ही अजिही सी। हुण इस बहानेबाजी दी भाषा नूं समाप्त कर दृढ़ प्रतिज्ञा करो कि इवें होवे जां उवें होवे, लेकिन मैनूं बाप जिहा बनना है। दूजा सहयोग देवे तां मैं संपन्न बणा नहीं, इस नाल ही दी बजाए मास्टर दातापन बन सहयोग स्नेह सहानुभूति देना ही लेना है। इस भावना नाल मास्टर दातापन दे सौमानधारी बन जावोगे। स्लोगन है जदा जदों मैं अते मेरापन दे भावां तो वैराग होवे तां कहांगे बेहद दे वैरागी। जदों मैं अते मेरेपन दे भावां तो वैराग होवे तां कहांगे बेहद वैरागी। अच्छा, ओम शांति।